जिंदाबाद, खालिस्तान जिंदाबाद। खन्ना दे सिटी टू पुलिस थाने तो कुछ दूरी दे उपर 15 अगस्त दे दिन माहौल खराब करने की कोशिश करन दा मामला सामने आया है। देश दे खिलाफ बोलन वाले पन्नू दा पुतला फूकन दे उपर तलवारां निकल आईयां, जिस तो बाद निहंगां दे वल्लों थाने दे बाहर धरना लगाउंदे होए खालिस्तान जिंदाबाद दे नारे लगाए गए। हालांकि पुलिस दी मुस्तैदी दे नाल माहौल नूं खराब नहीं होण दित्ता गया, पर विवाद तो बाद थाने दे बाहर शरेआम खालिस्तान जिंदाबाद दे नारे लगाए गए। जानकारी दे मुताबिक शिवसेना दे कुछ नेता आजादी दिवस उपर तिरंगा लहराउण तो बाद मोगा दे विच एक दिन पहलां होई घटना दे विरोध विच पन्नू दा पुतला फूक प्रदर्शन कर रहे सी। इस तो बाद निहंगा दे वल्लों उत्थे आ के इस दा विरोध शुरू कर दिता गया। माहौल नूं बिगड़दा देख पुलिस मौके उपर पहुंची अते दोवां पक्षां नूं समझाउण दी कोशिश कीती गई। इस मौके उपर शिवसेना दे नेता निहंग सिंह अते डीएसपी खन्ना दा की कहना है, आओ सुनदे हां। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਨਾਮ ਹੈ ਸਿੰਘ ਸਾਹਿਬ ਦਾਸ ਨਿਹੰਗ ਸਿੰਘ ਰੁਪਿੰਦਰ ਸਿੰਘ ਜੀ। ਕੀ ਗੱਲ ਕੀ ਹੋਈ ਹੈ ਇੱਥੇ? ਗੱਲ ਇਹ ਹੋਈ ਹੈ ਜੀ ਵੀ ਆਹ ਬੱਚੇ ਨੇ ਦੇਖਿਆ ਜੀ ਇਹਨੇ ਵੀ ਸੰਤਾਂ ਦਾ ਹੋਰ ਸ਼ਹੀਦ ਸਿੰਘਾਂ ਦਾ ਇਹ ਜੀ ਪੋਸਟਰ ਫੁੱਕ ਰਹੇ ਸੀਗੇ ਜੀ ਉਰੇ ਉੱਪਰ ਪੈਰਾਂ ਥੱਲੇ ਰੱਖ ਕੇ ਜੀ ਇਹ ਹਾਏ ਹਾਏ ਮੁਰਦਾਬਾਦ ਮੁਰਦਾਬਾਦ ਕਰ ਰਹੇ ਸੀ ਜੀ ਕਹਾਣੀ ਇਹ ਸਾਡੇ ਬਾਰੇ ਕਦੇ ਸੁਣਿਆ ਕਦੇ ਖੰਨੇ ਕਿਸੇ ਨੇ ਵੀ ਅਸੀਂ ਕਿਸੇ ਬਾਰੇ ਕੋਈ ਮੁਰਦਾਬਾਦ ਕਿਹਾ ਸ਼ਿਵਸੈਨਾ ਮੁਰਦਾਬਾਦ ਇਹ ਕਿਉਂ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਜੀ ਇਹ ਜਿਨ੍ਹਾਂ ਨੇ ਕਿਸੇ ਨੇ ਲਹਿਰਾਇਆ ਜਾ ਕੇ ਮੋਗੇ ਜਾ ਕੇ ਸਾਡਾ ਬੰਦਾ ਨਹੀਂ ਸੀਗਾ ਅਸੀਂ ਪੰਨੂ ਦੇ ਸਪੋਰਟਰ ਨਹੀਂ ਹੈਗੇ ਜੀ ਅਸੀਂ ਭਾਈ ਕੰਮ ਲੰਘ ਗਿਆ ਟਾਈਮ ਲੰਘ ਗਿਆ ਪਹਿਲਾਂ ਠੀਕ ਹੈ ਭਾਈ ਉਹ ਪੰਨੂ ਦੇ ਅਸੀਂ ਸਪੋਰਟਰ ਨਹੀਂ ਹੈਗੇ ਜੀ ਕਹਾਣੀ ਸੀ 2020 ਸਪੋਰਟਰ ਨਹੀਂ ਹੈਗੇ ਜਿਹੜੀ ਗੱਲ ਹੋਊਗੀ ਆਨਲਾਈਨ ਹੋਊਗੀ ਨੈਟ ਦੇ ਉੱਤੇ ਹੋਊਗੀ ਜੀ ਕਹਾਣੀ ਜਿਹੜੀ ਵੋਟਾਂ ਪੈਣੀਆਂ ਕਹਾਣੀ ਉਹ ਦੁਨੀਆ ਦੇ ਮੂਹਰੇ ਪੈਣਗੀਆਂ ਜੀ ਉਹ ਤੁਸੀਂ ਆਪਣੇ ਮੂੰਹ ਕਹਿ ਦਿੰਦੇ ਸੀ ਐਂ ਅਜੇ ਨਹੀਂ ਕਿਤੇਗਾ ਅਸੀਂ ਮੰਨ ਲਿਆ ਪੈਣ ਨਾਲ ਹੀ ਪੈਣੀਆਂ ਜੀ ਉਹ ਦੁਨੀਆ ਦੇ ਮੂਹਰੇ ਪੈਣੀਆਂ ਨੇ ਉਹ ਕਹਿੰਦੇ ਸਾਨੂੰ ਨਿੱਜਾ ਮਾਰਨ ਦੀ ਕੋਸ਼ਿਸ਼ ਕੋਈ ਨਹੀਂ ਮਾਰਿਆ ਜੀ ਮੈਂ ਤਾਂ ਖੋ ਕੇ ਲੱਗ ਗਿਆ ਜੀ ਭਾਜੀ ਪਹਿਲਾਂ संत जरनैल सिंह जी पन्नू दा जी ते होर शहीद सिंह जिहड़े नाल होए ने 18 सिंह जी होर कई सिंह शहीद जिहड़े नाल होए ने मैं संतां दी फोटो देखी मैंने 10 पोस्टर सीगे जी इहनां दे कोले मुर्दाबाद कह के सारे मुर्दाबाद कह के पैरां च रख के इहनां ने करे ने जी क्यों माहौल खराब करदे ने जी इह हुण मेरा शस्त्र इहनां दे कोले आ जी खोके लग जाण मेरे तों जी इहनां दा की हक बणदा मेरा शस्त्र खोके लग जाण दा जी सीसीटीवी कैमरे दी फोटो देख सकदे तुसीं कहाणी जी तुसीं कल्ले सीगे हां जी तुसीं कल्ले सीगे हां जी असीं दोयां कल्ले जी अमृतसर ते आया सी ਕੋਈ ਅਸੀਂ ਕੋਈ ਵਾਰ ਨਹੀਂ ਸਿੰਘ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸ ਸੰਬੰਧ ਵਿੱਚ ਸਿੰਘ ਸਾਹਿਬ ਅੱਜ ਤੁਸੀਂ ਜਿਹੜਾ ਹੈਗਾ ਇੱਥੇ ਧਰਨਾ ਦਿੱਤਾ ਜੀ ਅੱਜ 15 ਅਗਸਤ ਦੇ ਸੰਬੰਧ ਦੇ ਵਿੱਚ ਜੀ ਇਹਨਾਂ ਕਸ਼ਮੀਰ ਗਿਰੀ ਨੇ ਜੀ ਇੱਕ ਝੰਡਾ ਲਹਿਰਾਇਆ ਸੀਗਾ ਜੀ ਭਾਰਤ ਵਰਸ਼ ਦਾ ਜੀ ਤੇ ਨਾਲ ਇਹਨਾਂ ਨੇ ਸ਼ਹੀਦਾਂ ਸਿੰਘਾਂ ਦੇ ਡਿਫੈਂਡਰ 2020 ਦੇ ਇਹ ਪੋਸਟਰ ਫੂਕੇ ਨੇ ਜੀ ਇਹਨਾਂ ਨੇ ਜਿਹੜੀ ਸਾਡੇ ਮੌਕੇ 'ਤੇ ਅਸੀਂ ਪਹੁੰਚੇ ਜੀ ਉੱਥੇ ਦੋ ਸਿੰਘ ਸੀ ਜੀ ਅਤੇ ਸਾਡੇ ਨਾਲ ਹੱਥੋਂ ਪਾਈ ਕੀਤੀ ਇਹਨਾਂ ਨੇ ਮੇਰਾ ਪਰਚਾ ਖੋ ਕੇ ਲੈ ਗਏ ਜੀ ਉਸ ਤੋਂ ਬਾਅਦ ਮੈਨੂੰ ਪੁਲਿਸ ਪ੍ਰਸ਼ਾਸਨ ਉਰੇ ਥਾਣੇ 'ਚ ਲਿਆ ਜੀ ਉਰੇ ਮੈਂ ਤਾਂ ਪਰਚਾ ਕੱਟ ਰਹੇ ਸੀਗੇ ਜੀ ਨਜਾਇਜ਼ ਪਰਚਾ 51 ਦਾ ਜੀ ਅਤੇ चार दिन का समा ले लो हाथों भी कश्मीर गिरी ਤੇ कारवाई करांगे इन्हां नूं किहने हक दित्ता शहीद सिंघां दा पोस्टर फूकण दा इन्हां ने संत जरनैल सिंह जी खालसा ਪਿੰਡਰਾਂ ਵਾਲੇ ਦਾ ਮੁਰਦਾਬਾਦ ਵੀ ਕਿੰਨਾਂ ਨੇ ਨਾਰੇ ਲਾਏ ਨੇ ਜੀ ਕਹਾਣੀ ਇਹਨਾਂ ਨੂੰ ਕਿਹਨੇ ਹੱਕ ਦਿੱਤਾ ਜੀ ਕਹਾਣੀ ਮਾਹੌਲ ਖਰਾਬ ਕਰ ਰਹੇ ਨੇ ਜੀ ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ ਵੀ ਸਾਡੀ ਦਰਖਾਸਤ 'ਤੇ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਨੇ ਜਿਹੜੇ ਕਸ਼ਮੀਰ ਗਿਰੀ ਨੇ ਨਜਾਇਜ਼ ਜਿਹੜੀਆਂ
ਜਾਇਦਾਦਾਂ ਬਣਾਈਆਂ ਨੇ ਆੜੇ ਸਾਰੀ ਜਾਇਦਾਦ ਜਿਹੜੀ ਦੱਬੀ ਹੈ ਸਾਰੀ ਜਾਇਦਾਦ ਜੀ ਇਹਦੀ ਹੈ ਜਿਹਦੀ ਕਿ ਸ਼ਾਮਲ ਸਾਰੀ ਦੱਬੀ ਹੈ ਜੀ ਕਹਾਣੀ ਹੈ ਇਹਦੀ ਇਨਕੁਆਇਰੀ ਚੱਲ ਰਹੀ ਹੈ ਸਰਕਾਰੀ ਪੱਧਰ ਦੇ ਉੱਤੇ ਤੇ ਤੋਂ ਜਗ੍ਹਾ ਸਾਰੀ ਖਾਲੀ ਕਰਾਈ ਜਾਵੇ ਜੀ ਅੱਜ ਦਾ ਕੀ ਮੇਨ ਮੁੱਦਾ ਸੀਗਾ ਕਿ ਅੱਜ ਦਾ ਮੁੱਦਾ ਇਹ ਸੀ ਜਿਹੜਾ ਸ਼ਹੀਦ ਸਿੰਘਾਂ ਦੇ ਇਹਨਾਂ ਨੇ ਜਿਹੜੇ ਪੋਸਟਰ ਫੂਕੇ ਨੇ ਜਿਹੜੇ ਇਹਨਾਂ ਨੇ ਜੀ ਪ੍ਰਸ਼ਾਸਨ ਸਾਰੀ ਗੱਲ ਪਤਾ ਜੀ ਸੰਤ ਪਿੰਡਰ ਵਾਲਿਆਂ ਨੂੰ ਮੁਰਦਾਬਾਦ ਹੋ ਗਿਆ ਗਾਲਾਂ ਕੱਢੀਆਂ ਨੇ ਇਹਨਾਂ ਜੀ ਤੇ ਮੈਨੂੰ ਵੀ ਗਾਲਾਂ ਕੱਢੀਆਂ ਨੇ ਜੀ ਤੇ ਮੇਰੇ ਵੱਲੋਂ ਇਹੀ ਦਰਖਾਸਤ ਹੈ ਜੀ ਕਹਾਣੀ ਸਾਨੂੰ ਇਨਸਾਫ ਦਿੱਤਾ ਜਾਵੇ ਵਾਹਿਗੁਰੂ ਜੀ ਕੀ ਮੇਰਾ ਨਾਮ ਹਰਕਮਲ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਗੱਤਕਾ ਫੈਡਰੇਸ਼ਨ ਆ ਜੀ ਅਤੇ ਜੋ ਅੱਜ ਸਾਡੇ ਸਿੰਘ ਨਾਲ ਰੁਪਿੰਦਰ ਸਿੰਘ ਨਾਲ ਜੋ ਨੰਦਗਿਰੀ ਇੱਕ ਬਾਹਮਣ ਆ ਜੋ ਇਹਨੇ ਕਸ਼ਮੀਰੀ ਆ ਸ਼ਿਵ ਸੈਨਾ ਦਾ ਪ੍ਰਧਾਨ ਕਹਾਉਂਦਾ ਆਪਣੇ ਆਪ ਨੂੰ ਅਤੇ ਇਸਨੇ ਪਹਿਲਾਂ ਆਪਣੇ ਆਪ ਦੇ ਉੱਤੇ ਗੋਲੀਆਂ ਵੀ ਚਲਵਾਈਆਂ ਸੀਗੀਆਂ ਸਿਰਫ ਇੱਕ ਸਕਿਉਰਟੀ ਲੈਣ ਦੇ ਲਈ ਅਤੇ ਜਿਹੜੇ ਕੌਮ ਦੇ ਸਾਡੇ ਹੀਰੇ ਨੇ ਭਾਈ ਅਮਰੀਕ ਸਿੰਘ ਜੀ ਭਾਈ ਸਵੇਕ ਸਿੰਘ ਜੀ ਅਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡ ਵਾਲੇ ਜੋ ਮਹਾਂਪੁਰਖ ਨੌਜਵਾਨਾਂ ਦੇ ਦਿਲ ਦੀ ਧੜਕਣ ਨੇ ਉਹਨਾਂ ਦੇ ਇਹਨਾਂ ਨੇ ਪੁਤਲੇ ਫੂਕੇ ਅਤੇ ਵਿਰੋਧ ਕੀਤਾ ਅਤੇ ਸਾਡੇ ਰੁਪਿੰਦਰ ਸਿੰਘ ਨੇ ਜਾ ਕੇ ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਆ ਅਤੇ ਪ੍ਰਸ਼ਾਸਨ ਨੇ ਉਹਨੂੰ ਚੱਕ ਕੇ ਲਿਆ ਕੇ ਅੰਦਰ ਬੰਦ ਕਰ ਦਿੱਤਾ ਅਤੇ ਸ਼੍ਰੋਮਣੀ ਅਕਾਲੀ ਦਲ ਸਮੁੱਚੀ ਸਾਰੀ ਲੀਡਰਸ਼ਿਪ ਪਹੁੰਚੀ ਉਰੇ ਅਤੇ ਉਸ ਮੁੰਡੇ ਨੂੰ ਅੱਜ ਅਸੀਂ ਬਾਈਜਤ ਜੋ ਪਰਚੇ ਤੋਂ ਬਾਹਰ ਕਰਾ ਕੇ ਅਤੇ ਉਹ ਜੋ ਨੰਦਗਿਰੀ ਆਪਣੇ ਆਪ ਨੂੰ ਕਹਾਉਂਦਾ ਹੈ ਸ਼ਿਵ ਸੈਨਾ ਦਾ ਪ੍ਰਧਾਨ ਆ ਉਹਦੇ ਖਿਲਾਫ਼ ਸਖ਼ਤ ਅਸੀਂ ਕਾਰਵਾਈ ਦੀ ਮੰਗ ਕਰੀ ਆ ਅਸੀਂ ਸਾਰੇ ਪੰਜਾਬ ਵਾਲੇ ਵੀਰਾਂ ਨੂੰ ਅਤੇ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਕਿ ਜਿਹੜੇ ਇਹੋ ਜਿਹੇ ਕੁਝ ਕੁ ਬੰਦੇ ਜਿਵੇਂ ਅੱਜ ਆਪਾਂ ਦੇਖ ਰਹੇ ਹਾਂ ਕਿ ਅੱਜ 15 ਅਗਸਤ ਸਾਰੇ ਮਨਾ ਰਹੇ ਨੇ ਅਤੇ ਅਸੀਂ ਸ਼ਾਂਤਮਈ ਮਾਹੌਲ ਨਾਲ ਜਿਵੇਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜੋ ਸਾਨੂੰ ਆਦੇਸ਼ ਦਿੱਤਾ ਕਿ ਸ਼ਾਂਤਮਈ ਮਾਹੌਲ ਨਾਲ ਆਪਣਾ ਸਾਰਾ ਪ੍ਰੈਕਟਿਸ ਅਸੀਂ ਘਰਾਂ ਦੇ ਵਿੱਚ ਬੈਠ ਕੇ ਕਰ ਰਹੇ ਹਾਂ ਕਿ ਅਸੀਂ ਆਜ਼ਾਦ ਨਹੀਂ ਹੈਗੇ ਅਤੇ ਇਹੋ ਜਿਹੇ ਅੰਸਰ ਜਿਹੜੇ ਨੇ ਨੰਦਗਿਰੀ ਵਰਗੇ ਜਿਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਪੰਜਾਬ ਨੂੰ ਅੱਜ ਦੁਬਾਰਾ ਲਾਂਬੂ ਲਾਉਣ ਦੀ ਕੋਸ਼ਿਸ਼ ਉਸ ਬੰਦੇ ਨੇ ਕੀਤੀ ਆ ਸਿਰਫ ਗੱਲ ਕੁਛ ਨਹੀਂ ਉਹਨੇ ਸਕਿਉਰਟੀ ਲੈਣ ਦੇ ਲਈ ਅਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹਦੀ ਸਾਰੀਆਂ ਸਕਿਉਰਟੀਆਂ ਖੋ ਕੇ ਜਿਹੜੇ ਪੁਲਿਸ ਦੇ ਕੰਮ ਨੇ ਉਸ ਵਾਸਤੇ ਲਾਈਆਂ ਜਾਣ ਇਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਡੱਕਿਆ ਜਾਵੇ ਕਿ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਮਸਲਾ ਸੀਗਾ ਅੱਜ ਦਾ ਇਹ ਮਸਲਾ ਸੀਗਾ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਤੇ ਉਹਨਾਂ ਦੇ ਸਾਥੀ ਸ਼ਹੀਦਾਂ ਦੀ ਪੋਸਟਰ ਫੂਕ ਰਿਹਾ ਸੀਗਾ ਅਤੇ 2020 ਵਾਲੇ ਪੁੰਨੂ ਦਾ ਉਹ ਪੁਤਲਾ ਫੂਕ ਰਿਹਾ ਸੀ ਇਹ ਸਾਡਾ ਸਿੰਘ ਲੰਘਿਆ ਜਾ ਰਿਹਾ ਸੀਗਾ ਖਾਲਸਾ ਜੀ ਸਾਡੇ ਅਤੇ ਇਹਦੀ ਚਾਣਕ ਨਿਗਾਹ ਪਏ ਨੇ ਲਾਈਵ ਵੀਡੀਓ ਵੀ ਕੀਤੀ ਉਹਨਾਂ ਨੇ ਸੰਤਾਂ ਨੂੰ ਗਾਲਾਂ ਵੀ ਕੱਢੀਆਂ ਸ਼ਹੀਦਾਂ ਨੂੰ ਵੀ ਗਾਲਾਂ ਕੱਢੀਆਂ ਸਾਡੇ ਸਿੰਘ ਨੂੰ ਵੀ ਗਾਲਾਂ ਕੱਢੀਆਂ ਉਲਟਾ ਇਹਨਾਂ ਨੇ ਉਹਦਾ ਵਰਸਾ ਵੀ ਖੋਹ ਲਿਆ ਸੀਗਾ ਪ੍ਰਸ਼ਾਸਨ ਉਹਨੂੰ ਉਰੇ ਲਿਆਇਆ ਸੀਗਾ ਉਲਟੀ ਸਾਡੇ ਸਿੰਘ ਦੇ ਉੱਤੇ ਪਹਿਲਾਂ ਕਾਰਵਾਈ ਕਰਤੀ ਸੀਗੀ ਪਰ ਹੁਣ ਕੈਂਸਲ ਕਰਤੀ ਉਹਨਾਂ ਨੇ ਵੀ ਉਹ ਸਿੰਘ 'ਤੇ ਸਾਡੇ 'ਤੇ ਕੋਈ ਕਾਰਵਾਈ ਨਹੀਂ ਉਹਦੇ 'ਤੇ ਐਪਲੀਕੇਸ਼ਨ ਅਸੀਂ ਨੇ ਦੇਤੀ ਵੀ ਜੋ ਕਾਰਵਾਈ ਬਣਦੀ ਹੈ ਉਹਦੇ 'ਤੇ ਕਾਰਵਾਈ ਕੀਤੀ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਨੰਬਰ ਲਾ ਕੇ ਦਿੱਤੀ SP ਸਾਹਿਬ ਨੇ ਭਰੋਸਾ ਦਵਾਤਾ ਸਾਨੂੰ ਕਹਿੰਦੇ ਵੀ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਛੱਡਾਂਗੇ ਵੀ ਉਹ ਬੰਦੇ 'ਤੇ ਪਹਿਲਾਂ ਵੀ ਬਹੁਤ ਕਾਰਵਾਈਆਂ ਹੋਈਆਂ ਹੋਈਆਂ ਨੇ ਹੁੰਦੀਆਂ ਵੀ ਨੇ ਕਹਿੰਦੇ ਉਹਦੇ 'ਤੇ ਐਪਲੀਕੇਸ਼ਨਾਂ ਬਹੁਤ ਨੇ ਉਹ ਪਹਿਲਾਂ ਵੀ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਦੇਵ ਸਿੰਘ ਕਾਲਗੜ੍ਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮਲੋਹ ਹਲਕੇ ਦਾ ਮੈਂ ਭਾਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ ਸਾਡੇ ਤਿਰੰਗੇ ਨੂੰ ਨੁਕਸਾਨ ਪਹੁੰਚਾਉਣ ਲੱਗਿਆ ਸੀ ਹੁਣ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਇਹੋ ਜਿਹੇ ਲੋਕਾਂ ਤੇ ਨੱਥ ਪਾਈ ਜਾਵੇ ਔਰ ਕਾਰਵਾਈ ਕੀਤੀ ਜਾਵੇ ਉਹ ਕਹਿ ਰਹੇ ਨੇ ਵੀ ਜਿਹੜੇ ਹੈਗੇ ਸੰਤ ਜਰਨੈਲ ਸਿੰਘ ਦਾ ਜਾਂ ਹੋਰ ਸ਼ਹੀਦਾਂ ਦੇ ਜਿਹੜੇ ਹੈਗੇ ਮਤਲਬ ਕੀ ਉਹਦੇ ਫੂਕੇ ਨੇ ਬਿਲਕੁਲ ਨਹੀਂ ਫੂਕੇ ਕਿਸੇ ਵੀ ਸ਼ਹੀਦ ਦੇ ਤਤਵੰਗ ਸਿੰਘ ਪੰਨੂ ਨੇ 15 ਅਗਸਤ ਨੂੰ ਸਾਡੇ ਝੰਡੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤਤਵੰਗ ਸਿੰਘ ਪੰਨੂ ਨੂੰ ਮੁਰਦਾਬਾਦ ਕਿਹਾ ਔਰ ਦੇਸ਼ ਦਰੋਹੀ ਕਿਹਾ ਔਰ ਸਾਡੇ ਦੇਸ਼ ਦਾ ਖਾਲਿਸਤਾਨ ਅਸੀਂ ਕਿਸੇ ਵੀ ਕੀਮਤ ਤੇ ਬੰਨਣ ਨਹੀਂ ਦੇਵਾਂਗੇ ਉਹਨਾਂ ਦਾ ਇਹੀ ਕਹਿਣਾ ਹੈ ਉਹ ਕਹਿ ਰਹੇ ਨੇ ਬਈ ਇਸ ਮੌਕੇ ਕਿਉਂ ਤੁਸੀਂ ਜਿਹੜਾ ਹੈਗਾ ਪੁਤਲਾ ਫੂਕਿਆ ਵੀ ਹੋਰ ਜਿਹੜੇ 84 ਦੇ ਸ਼ਹੀਦ ਨੇ ਜਿਹੜੇ 84 ਚ ਦਿੱਲੀ 'ਚ ਮਾਰੇ ਗਏ ਉਹਨਾਂ ਦਾ ਕਿਉਂ ਨਹੀਂ ਤੁਸੀਂ ਕਦੇ ਜਿਹੜੇ ਉਹਨਾਂ ਦੇ ਦੋਸ਼ੀ ਨੇ ਉਹਨਾਂ ਦਾ ਕਿਉਂ ਨਹੀਂ ਇਹ ਸਭ ਹੁਣ ਉਹਨੇ ਬਚਣ ਦੇ ਮਾਰੇ ਜੋ ਮਰਜ਼ੀ ਕਹੀ ਜਾਵੇ ਇਹ ਸਾਡੇ ਅਵਤਾਰ ਜੀ ਦੱਸਣਗੇ ਕਿ ਕੱਲ੍ਹ ਕੀ ਹੋਇਆ ਮੋਗਾ ਵਿੱਚ ਹਾਂਜੀ ਕੀ ਮਾਮਲਾ ਇਹ ਜਿਹੜਾ ਇੱਕ ਨਿਹੰਗ ਸਿੰਘ ਦੀ ਇੱਥੇ ਬਹਿਸਬਾਜ਼ੀ ਹੋਈ ਸੀ ਬਾਬੇ ਗਿਰੀ ਨਾਲ ਉਹਨਾਂ ਦੀ ਦਰਖਾਸਤ ਲੈ ਲਈ ਦਰਖਾਸਤ ਦੀ ਪੜਤਾਲ ਤੋਂ ਬਾਅਦ ਜਿਹੜੀ ਕਾਰਵਾਈ ਉਹ ਕੀਤੀ